ਪੰਜਾਬ ਦੀ ਮੌਜੂਦਾ ਕਾਂਗਰਸ ਸਰਕਾਰ ਵੱਲੋਂ ਚੋਣਾਂ ਤੋਂ ਪਹਿਲਾਂ ਅਤੇ ਚੋਣਾਂ ਤੋਂ ਬਾਅਦ ਲੋਕਾਂ ਨਾਲ ਕੀਤੇ ਵਾਅਦੇ ਨਾ ਪੂਰੇ ਕਰ ਸਕਣ ਅਤੇ ਵਿਕਾਸ ਕਾਰਜਾਂ ਦੇ ਨਾਂ ਤੇ ਇੱਕ ਸਾਲ ਪਹਿਲਾਂ ਲਗਾਏ ਗਏ ਨੀਂਹ ਪੱਥਰ ਜੋ ਅੱਜ ਵੀ ਚਿੱਟਾ ਹਾਥੀ ਸਾਬਤ ਹੋ ਰਹੇ ਨੇ ਦੇ ਵਿਰੋਧ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਅਹੁਦੇਦਾਰ ਅਤੇ ਵਰਕਰਾਂ ਵੱਲੋਂ ਉਨ੍ਹਾਂ ਨੀਂਹ ਪੱਥਰਾਂ ਤੇ ਹਾਰ ਪਾ ਕੇ ਰੋਸ ਮੁਜ਼ਾਹਰਾ ਕੀਤਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਹਾਜ਼ਰ ਰਣਜੀਤ ਸਿੰਘ ਢਿੱਲੋਂ, ਜਗਪਾਲ ਸਿੰਘ ਗਿਆਸਪੁਰਾ, ਜਗਬੀਰ ਸਿੰਘ ਸੋਖੀ, ਬੀਬੀ ਸੁਰਿੰਦਰ ਕੌਰ ਦਿਆਲ, ਪਰਮਜੀਤ ਸਿੰਘ ਟੋਨਾ ਗਰਚਾ ਦੇ ਨਾਲ ਨਾਲ ਤਨਵੀਰ ਸਿੰਘ ਧਾਲੀਵਾਲ ਨੇ ਵੀ ਤਿੱਖੇ ਸ਼ਬਦੀ ਤੀਰ ਦਾਗਦੇ ਹੋਏ ਜਿੱਥੇ ਮੌਜੂਦਾ ਸਰਕਾਰ ਦੀਆਂ ਨਾਕਾਮੀਆਂ ਜਗ ਜ਼ਾਹਰ ਕੀਤੀਆਂ, ਉੱਥੇ ਆਏ ਦਿਨ ਨਵਜੋਤ ਸਿੰਘ ਸਿੱਧੂ, ਕੈਪਟਨ ਅਮਰਿੰਦਰ ਸਿੰਘ ਵੱਲੋਂ ਗ੍ਰਾਂਟਾਂ ਦੇ ਕੀਤੇ ਜਾ ਰਹੇ ਐਲਾਨਾਂ ਦਾ ਪਰਦਾਫਾਸ਼ ਵੀ ਕੀਤਾ। ਇਸ ਮੌਕੇ ਮਹੇਸ਼ ਇੰਦਰ ਸਿੰਘ ਗਰੇਵਾਲ, ਹਰਭਜਨ ਸਿੰਘ ਡੰਗ, ਸੁਖਵਿੰਦਰਪਾਲ ਸਿੰਘ ਗਰਚਾ, ਬੀਬਾ ਪਵਨਦੀਪ ਕੌਰ ਗਿੱਲ, ਵਿੱਕੀ ਕੁਲਾਰ, ਗੁਰਜੀਤ ਸਿੰਘ ਗੱਗੀ, ਅੰਗਰੇਜ਼ ਸਿੰਘ ਚੋਲਾ, ਸੁਰਿੰਦਰ ਸਿੰਘ ਚੌਹਾਨ, ਗੁਰਿੰਦਰਪਾਲ ਸਿੰਘ ਪੱਪੂ ਤੋਂ ਇਲਾਵਾ ਸਾਬਕਾ ਮੇਅਰ ਹਰਚਰਨ ਸਿੰਘ ਗੋਲਬੜੀਆ ਵੀ ਮੌਜੂਦ ਸਨ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਆਗੂ ਸਾਹਿਬਾਨ ਤੇ ਵਰਕਰ ਸਾਥੀ, ਪਿਛਲੇ ਸਾਲ ਅੱਜ ਦੇ ਦਿਨ ਸਰਦਾਰ ਨਵਜੋਤ ਸਿੰਘ ਜੀ ਸਿੱਧੂ ਜੋ ਸਥਾਨਕ ਸਰਕਾਰਾਂ ਮੰਤਰੀ ਨੇ, ਉਹਨਾਂ ਵੱਲੋਂ ਲੁਧਿਆਣੇ ਲਈ ਪ੍ਰੋਜੈਕਟ ਅਨਾਊਂਸ ਕੀਤੇ ਸੀ ਤੇ ਨੀਂਹ ਪੱਥਰ ਰੱਖੇ ਸੀ। 3568 ਕਰੋੜ ਰੁਪਈਆ ਉਹਨਾਂ ਨੇ ਲੁਧਿਆਣੇ ਸ਼ਹਿਰ ਲਈ ਅਤੇ 800 ਕਰੋੜ ਰੁਪਈਆ ਲੁਧਿਆਣਾ ਪੂਰਬੀ ਲਈ ਐਲਾਨ ਕੀਤਾ ਸੀ। ਅੱਜ ਦੇ ਦਿਨ ਪੂਰਾ ਸਾਲ ਬੀਤ ਗਿਆ, ਉਹਨਾਂ 3568 ਕਰੋੜ ਤੇ 800 ਕਰੋੜ ਦੇ ਵਿੱਚੋਂ ਇੱਕ ਵੀ ਰੁਪਈਆ ਲੁਧਿਆਣੇ ਸ਼ਹਿਰ ਵਿੱਚ ਆਇਆ ਨਹੀਂ ਤੇ ਨਾ ਲੱਗਿਆ, ਜਿਸ ਕਰਕੇ ਲੋਕਾਂ ਨੂੰ ਜਿਹੜਾ ਇਹ ਛਲਾਵਾ ਦੇ ਰਹੇ ਨੇ, ਸਮੇਂ ਸਮੇਂ ਲੋਕਾਂ ਨਾਲ ਧੋਖਾ ਕਰ ਰਹੇ ਨੇ। ਪਹਿਲਾਂ ਵੋਟਾਂ ਲੈਣ ਵੇਲੇ ਧੋਖਾ ਕੀਤਾ, ਵੱਡੇ ਵੱਡੇ ਵਾਅਦੇ ਕੀਤੇ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਫਿਰ ਲੋਕਾਂ ਨੂੰ, ਕਿਉਂਕਿ ਕਾਰਪੋਰੇਸ਼ਨ ਦੀ ਇਲੈਕਸ਼ਨ ਆਉਂਦੀ ਸੀ ਅਤੇ ਆਹ 3568 ਕਰੋੜ ਰੁਪਏ ਦਾ ਇੱਕ ਲੋਲੀਪੋਪ ਦੇ ਗਏ, 800 ਕਰੋੜ ਰੁਪਏ ਦਾ ਲੋਲੀਪੋਪ ਦੇ ਤਾ, ਉਹ ਵੀ ਪੂਰਾ ਨਹੀਂ ਕੀਤਾ। ਫਿਰ ਕਾਲਜ ਦਾ ਕਹਿ ਦਿੱਤਾ, ਐਗਜੀਬਿਸ਼ਨ ਸੈਂਟਰ ਦਾ ਕਹਿ ਦਿੱਤਾ, ਉਹ ਵੀ ਪੂਰਾ ਨਹੀਂ ਕੀਤਾ। ਹੁਣ ਮੂਹਰੇ ਕਾਰਪੋਰੇਸ਼ਨ ਦੀ ਆਹ 15 ਅਗਸਤ ਨੂੰ ਮੁੱਖ ਮੰਤਰੀ ਸਾਹਿਬ ਆਏ, ਜਿਹੜਾ ਸਾਲ ਪਹਿਲਾਂ ਇਹਨਾਂ ਨੇ ਪ੍ਰੋਜੈਕਟ ਅਲਾਊਂ ਕੀਤਾ ਸੀ, ਅਨਾਊਂਸ ਕੀਤਾ ਸੀ ਇੱਥੇ ਲੁਧਿਆਣੇ ਦੇ ਵਿੱਚ, ਉਹ ਸਾਲ ਬਾਅਦ ਉਹੀ ਉਹ ਪ੍ਰੋਜੈਕਟ ਮੁੱਖ ਮੰਤਰੀ ਸਾਹਿਬ ਅਨਾਊਂਸ ਕਰੀ ਜਾਂਦੇ ਆ। 3600 ਕਰੋੜ ਰੁਪਈਆ ਕਾਰਪੋਰੇਸ਼ਨ ਨੂੰ ਦੇਈ ਜਾਂਦੇ ਆ, ਸ਼ਹਿਰ ਨੂੰ ਦੇਈ ਜਾਂਦੇ, ਅਤੇ 100 ਕਰੋੜ ਰੁਪਏ ਦਾ ਲੋਨ ਲੈਣ ਦਾ ਮਤਾ ਪਾਸ ਕਰੀ ਜਾਂਦੇ ਆ ਕਾਰਪੋਰੇਸ਼ਨ ਵਾਲੇ, ਅਤੇ ਆਪਣਾ ਉੱਲੂ ਸਿੱਧਾ ਕਰਨ ਵਾਸਤੇ ਇਹਨਾਂ ਨੇ ਜੋ ਇਹ ਅੱਜ ਕੀਤਾ, ਅਸੀਂ ਇਹਨਾਂ ਦਾ ਜਿਹੜਾ ਪਰਦਾਫਾਸ਼ ਕਰਨ ਵਾਸਤੇ ਪ੍ਰੋਗਰਾਮ ਲਿਖਿਆ, ਤਾਂ ਜੋ ਇਹਨਾਂ ਦੇ ਲੱਗੇ ਹੋਏ ਪੱਥਰ, ਜਿਹੜੇ ਇਹਨਾਂ ਦੇ ਲਾਏ ਹੋਏ ਪੱਥਰਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ, ਸਾਲ ਪੂਰਾ ਹੋ ਗਿਆ, ਇੱਕ ਦਿਨ ਸਾਲ ਬਾਅਦ ਆਪਾਂ ਬਜ਼ੁਰਗਾਂ ਦੀ ਬਰਸੀ ਮਨਾਈ ਦੀ ਆ, ਇਹਨਾਂ ਦੀ ਬਰਸੀ ਮਨਾਉਣ ਵਾਸਤੇ ਆਏ ਹਾਂ, ਇਹ ਪਹਿਲੀ ਬਰਸੀ ਆ। ਫਿਰ 15 ਅਗਸਤ ਆਉਣ ਵਾਲੀ ਨੂੰ ਫਿਰ ਮੁੱਖ ਮੰਤਰੀ ਨੇ ਜਿਹੜਾ ਕੀਤਾ ਉਦਘਾਟਨ, ਇਹਦੀ ਵੀ ਬਰਸੀ ਮਨਾਵਾਂਗੇ। ਹੁਣ ਸਾਡਾ ਜਿਹੜਾ ਸਮਾਂ ਆਉਣ ਵਾਲਾ ਸਮਾਂ, ਮੈਨੂੰ ਲੱਗਦਾ ਬਰਸੀਆਂ ਮਨਾਉਣ 'ਚ ਲੰਘ ਜਾਣਾ, ਕਿਉਂਕਿ ਇਹਨਾਂ ਨੇ ਇਹੀ ਕੰਮ ਕਰਨਾ ਅਤੇ ਅਸੀਂ ਬਰਸੀਆਂ ਮਨਾਉਂਦੇ ਰਹਿਣਾ। ਠੋਕੋ ਤਾਲੀ ਇਹਨਾਂ ਦੀ ਫੋਕੀ ਤਾਲੀ ਹੈ। ਆ ਤੁਸੀਂ ਸਾਰੇ ਪ੍ਰੈਸ ਦੇ ਰਾਹੀਂ ਇਹ ਮੈਸੇਜ ਦਿਓ ਲੋਕਾਂ ਨੂੰ ਕਿ ਕਿੱਥੇ ਗਏ 1000 ਕਰੋੜ ਦੇ ਉਦਘਾਟਨ ਦੇ ਕੰਮ, ਕਿੱਥੇ ਗਿਆ 3200 ਕਰੋੜ ਰੁਪਇਆ ਦੇ ਕੇ ਗਏ ਸੀ 3600 ਕਰੋੜ ਮੁੱਖ ਮੰਤਰੀ ਸਾਹਿਬ, ਔਰ ਨਗਰ ਨਿਗਮ ਦੇ ਸਦਨ ਦੇ ਵਿੱਚ ਸਾਡੇ ਮੇਅਰ ਸਾਹਿਬ ਨੇ ਕਿਹਾ ਕਿ ਕੋਈ ਫੰਡ ਨਹੀਂ ਆਇਆ, ਕੋਈ ਸਿੱਧੂ ਸਾਹਿਬ ਦੀ ਗਰੰਟ ਨਹੀਂ ਆਈ, ਕੋਈ ਪੰਜਾਬ ਸਰਕਾਰ ਦੀ ਗਰੰਟ ਨਹੀਂ ਆਈ, ਕੋਈ ਮੁੱਖ ਮੰਤਰੀ ਸਾਹਿਬ ਦੀ ਗਰੰਟ ਨਹੀਂ ਆਈ। ਇਹ ਗਰੰਟਾਂ ਦੇ ਐਲਾਨ ਕਰਕੇ ਕਿਉਂ ਇਹ ਲੁਧਿਆਣੇ ਦੇ ਲੋਕਾਂ ਦੇ ਨਾਲ ਐਡਾ ਵੱਡਾ ਕੋਝਾ ਮਜ਼ਾਕ ਕਰਕੇ ਜਾਂਦੇ ਨੇ? ਅੱਜ ਅਸੀਂ ਇਹਨਾਂ ਨੂੰ ਇਹੀ ਕਰਕੇ ਗਏ ਹਾਂ ਕਿ ਇਹੋ ਜਿਹੇ ਲੋਲੀਪੋਪ ਨਾ ਦਿਓ। ਲੋਕ ਤੁਹਾਡੇ ਮੂੰਹ ਵੱਲ ਦੇਖ ਰਹੇ ਨੇ, ਗੰਦਾ ਪਾਣੀ ਪੀਣ ਤੋਂ ਮਜਬੂਰ ਨੇ, ਟੁੱਟੀਆਂ ਸੜਕਾਂ ਤੇ ਜਾ ਰਹੇ ਨੇ, ਪੁਲ ਦੇ ਉਦਘਾਟਨ ਤੁਸੀਂ ਕਰੀ ਜਾਂਦੇ ਹੋ, ਤੁਹਾਡੇ ਕੋਲ ਇੱਕ ਇੱਟ ਲਾਉਣ ਲਈ ਪੈਸਾ ਨਹੀਂ। ਤੁਹਾਡੇ ਨਗਮ ਨਿਗਮ ਦੇ ਸਦਨ ਦੇ ਵਿੱਚ ਤੁਹਾਡੇ ਲੁਧਿਆਣੇ ਸ਼ਹਿਰ ਦੇ ਮੇਅਰ ਨੇ ਬਾਰ ਬਾਰ ਇੱਕੋ ਗੱਲ ਦੁਹਰਾਈ ਕਿ ਸਾਡੀ ਮਾਲੀ ਹਾਲਤ ਬੜੀ ਕਮਜ਼ੋਰ। 1.5 ਸਾਲ ਹੋ ਗਿਆ, ਪੰਜਾਬ ਸਰਕਾਰ ਕੰਗਾਲੀ ਦੇ ਦੌਰ ਚੋਂ ਲੰਘ ਰਹੀ ਹੈ, ਕੋਈ ਇਹਨਾਂ ਦੇ ਮੁੱਖ ਮੰਤਰੀ ਕੋਈ ਸਮਾਂ ਨਹੀਂ, ਔਰ ਸਾਰੇ ਲੋਕ ਇਹਨਾਂ ਦੇ ਮੂੰਹ ਵੱਲ ਤੱਕ ਰਹੇ ਆ। ਜਿਵੇਂ ਇਹਨਾਂ ਨੇ ਇੱਕ ਲੋਗੋ ਦਿੱਤਾ ਸੀ, ਚਾਹੁੰਦਾ ਇਹ ਪੰਜਾਬ ਕੈਪਟਨ ਦੀ ਸਰਕਾਰ। ਅੱਜ ਮੈਂ ਇੱਕ ਗੱਲ ਸਾਰੇ ਲੋਕਾਂ ਵੱਲੋਂ ਕੈਪਟਨ ਸਾਹਿਬ ਨੂੰ ਪਹੁੰਚਾਉਣਾ ਚਾਹੁੰਦਾ ਕਿ ਪਛਤਾਉਂਦਾ ਇਹ ਪੰਜਾਬ ਕੈਪਟਨ ਦੀ ਸਰਕਾਰ ਬਣਾ ਕੇ, ਬਹੁਤ ਬੁਰਾ ਹਾਲ ਹੈ। ਝੂਠ ਅਤੇ ਲਾਰੇਬਾਜ਼ੀ ਦੀ ਸਰਕਾਰ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ, ਜਿਹਨੇ ਕੁਝ ਵੀ ਨਹੀਂ ਕੀਤਾ, ਕੇਵਲ ਦੇ ਕੇਵਲ ਝੂਠ ਬੋਲ ਕੇ ਸੱਤਾ ਹਾਸਲ ਕੀਤੀ। ਆਹ ਜਿਹੜਾ ਪੱਥਰ ਲਾਇਆ ਸੀ, ਜਿਹਨੇ ਗੋਬਲਸ ਦੇ ਸਿਧਾਂਤ ਦੀ PhD ਕੀਤੀ ਆ, ਦਾ ਮੰਤਰੀ ਨਵਜੋਤ ਸਿੱਧੂ ਜਿਹੜਾ ਝੂਠੇ ਜੁਮਲੇ ਛੱਡਣ 'ਚ ਮਾਹਰ ਹੈ, ਇਹ ਲਾਇਆ ਸੀ ਕੇਵਲ ਅਤੇ ਕੇਵਲ ਲੁਧਿਆਣਾ ਨਿਵਾਸੀਆਂ ਨੂੰ ਗੁੰਮਰਾਹ ਕਰਕੇ ਨਗਰ ਨਿਗਮ ਚੋਣਾਂ ਜਿੱਤਣ ਲਈ, ਤਾਂ ਵੀ ਕਾਮਯਾਬ ਨਾ ਹੋ ਸਕੇ, ਧੱਕੇਸ਼ਾਹੀ ਔਰ ਗੁੰਡਾਗਰਦੀ ਕਰਕੇ ਚੋਣਾਂ ਜਿੱਤੀਆਂ। ਔਰ ਅੱਜ ਹਾਲਾਤ ਇਹ ਆ, 1 ਸਾਲ ਹੋ ਗਿਆ, ਕੋਈ ਡਿਵੈਲਪਮੈਂਟ ਨਹੀਂ ਹੋਈ, ਸੜਕਾਂ ਟੁੱਟੀਆਂ ਹੋਈਆਂ, ਪੀਣ ਵਾਲਾ ਪਾਣੀ ਹੈ ਨਹੀਂ, ਇੰਨੇ ਕੁ ਬੁਰੇ ਹਾਲਾਤ ਹੋਏ ਆ ਸ਼ਹਿਰ ਦੇ।
ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨੇ ਅੱਜ ਸ਼ੁਰੂਆਤ ਕੀਤੀ ਆ ਇਹਨਾਂ ਨੂੰ ਇੱਥੇ ਆ ਸ਼ਰਧਾਂਜਲੀ ਦੇ ਕੇ, ਇਹ ਆ ਜਿਹੜੀ ਕਬਰ ਬਣੀ ਇਹਨਾਂ ਦੇ ਨੀਂਹ ਪੱਥਰ ਦੀ, ਔਰ ਇੱਥੋਂ ਅੱਗੇ ਆਉਣ ਵਾਲੇ ਸਮੇਂ 'ਚ ਸਮੁੱਚੇ ਪੰਜਾਬ ਦਾ ਬੱਚਾ ਬੱਚਾ ਹਰੇਕ ਮੁਹੱਲੇ ਹਰੇਕ ਵਾਰਡ ਦੇ ਵਿੱਚ ਇਹਨਾਂ ਝੂਠੇ ਕਾਂਗਰਸਾਂ ਦਾ ਵਿਰੋਧ ਕਰਨਾ ਸ਼ੁਰੂ ਕਰੇਗਾ। ਨਵਜੋਤ ਸਿੱਧੂ ਨੇ ਇੱਕ ਸਾਲ ਪਹਿਲਾਂ ਇੱਥੇ ਫਲਾਈਓਵਰ ਬਣਨ ਦਾ ਪੱਖਾ ਰੋਡ 'ਤੇ ਨੀਂਹ ਪੱਥਰ ਰੱਖਿਆ ਸੀ, ਔਰ ਪੂਰਾ ਸਾਲ ਹੋ ਗਿਆ ਨੀਂਹ ਪੱਥਰ ਰੱਖਿਆ ਹੀ ਰਹਿ ਗਿਆ। ਅੱਜ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦੇ ਸਾਰੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਸਾਰੇ ਇਹਨਾਂ ਦੀ ਇੱਕ ਬਰਸੀ ਮਨਾਉਣ ਆਏ ਆ ਕਿ ਯਾਦ ਕਰਾਈਏ ਇਹਨਾਂ ਨੂੰ ਕਿ ਪੱਥਰਾਂ ਦੀਆਂ ਹੁਣ ਬਰਸੀਆਂ ਮਨਾਉਣ ਦਾ ਟਾਈਮ ਆ ਗਿਆ। ਜਦੋਂ ਵੀ ਕਾਂਗਰਸ ਆਈ ਆ ਇਹਨਾਂ ਨੇ ਪਹਾੜੋ ਤੇ ਰਾਜ ਕਰਨ ਦੀ ਨੀਤੀ ਅਪਣਾਈ ਆ, ਔਰ ਲੋਕਾਂ 'ਚ ਫੁੱਟ ਪਾ ਕੇ ਇਹਨਾਂ ਨੇ ਹਮੇਸ਼ਾ ਫਾਇਦਾ ਉਠਾਇਆ। ਇਹਨਾਂ ਦੀਆਂ ਕਰਤੂਤਾਂ ਸਾਰੇ ਜੱਗ ਜਾਹਰ ਨੇ। ਪੰਜਾਬ ਸਰਕਾਰ ਨੂੰ ਆਇਆਂ ਨੂੰ 1.5-2 ਸਾਲ ਦਾ ਟਾਈਮ ਹੋ ਗਿਆ, ਜਿੱਦਣ ਦੀ ਸਰਕਾਰ ਆਈ ਆ ਝੂਠੇ ਲਾਰੇ ਝੂਠੇ ਵਾਅਦੇ, ਇੱਕ ਵੀ ਕਿਸੇ ਪਾਸੇ ਵੀ ਕੋਈ ਵਿਕਾਸ ਦਾ ਕੰਮ ਨਹੀਂ ਹੋ ਰਿਹਾ। ਸਾਰੇ ਪਾਸੇ ਸੜਕਾਂ ਟੁੱਟੀਆਂ ਪਈਆਂ, ਸੀਵਰੇਜ ਜਾਮ ਹੋਏ ਪਏ ਨੇ, ਕਾਗਜ਼ਾਂ ਦੇ ਵਿੱਚ ਕਰੋੜਾਂ ਦੀਆਂ ਗਰਾਂਟਾਂ ਦੇਈ ਜਾਂਦੇ ਨੇ ਅਤੇ ਜਦੋਂ ਉੱਥੇ ਜਾ ਕੇ ਪੁੱਛੀਦਾ ਤਾਂ ਉਹਨਾਂ ਕੋਲ ਕੁਝ ਵੀ ਨਹੀਂ ਹੁੰਦਾ ਹੈਗਾ। ਹੁਣ ਕੱਲ੍ਹ ਹਾਊਸ ਦੀ ਮੀਟਿੰਗ ਹੋਈ ਆ, ਉੱਥੇ ਵੀ ਅਸੀਂ ਇਹੀ ਮੁੱਦਾ ਚੁੱਕਿਆ ਵਾ ਤਾਂ ਉਹਨਾਂ ਨੇ ਖਜ਼ਾਨਾ ਖਾਲੀ ਹੋਣ ਦਾ ਢਿੰਡੋਰਾ ਪਿੱਟਿਆ ਵਾ। ਤੋ ਸਾਰੇ ਪਾਸੇ ਹਾਹਾਕਾਰ ਮੱਚੀ ਪਈ ਆ, ਸਾਰੇ ਪਾਸੇ ਬਿਮਾਰੀਆਂ ਦਾ ਫੈਲਾਅ ਹੋ ਰਿਹਾ ਵਾ, ਕਿਸੇ ਪਾਸੇ ਕੋਈ ਕੰਮ ਨਹੀਂ ਹੋ ਰਿਹਾ। ਜੋ ਵੀ ਕੰਮ ਹੋ ਰਹੇ ਨੇ ਪਿਛਲੀ ਸਰਕਾਰ ਦੇ ਪਾਸ ਹੋਏ ਕੰਮ ਹੋ ਰਹੇ ਨੇ। ਸੋ ਮੈਂ ਰਿਕੁਐਸਟ ਕਰਦਾ ਵਾਂ ਕਿ ਜਲਦੀ ਤੋਂ ਜਲਦੀ ਅਗਰ ਫੰਡ ਆਉਂਦੇ ਆ ਤਾਂ ਠੀਕ ਆ, ਨਹੀਂ ਤਾਂ ਇਹ ਸਾਨੂੰ ਸਾਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ, ਸੁਖਬੀਰ ਬਾਦਲ ਉਹਨਾਂ ਨੂੰ ਸੱਤਾ ਸੌਂਪ ਦੇਣ, ਅਸੀਂ ਇਹਨਾਂ ਨੂੰ ਕਰਕੇ ਦਿਖਾਵਾਂਗੇ। ਦੇਖੋ ਇਹ ਬਿਲਕੁਲ ਝੂਠ ਬੋਲ ਰਹੇ ਨੇ, ਇਹਨਾਂ ਦੇ ਕੋਲ ਕੋਈ ਪੈਸਾ ਨਹੀਂ। ਸਮਾਰਟ ਸਿਟੀ ਦੇ ਪ੍ਰੋਜੈਕਟਾਂ ਦੀ ਜੇ ਗੱਲ ਕਰੀਏ, ਸਿਰਫ ਸਾਈਨ ਬੋਰਡ ਲੱਗੇ ਨੇ ਜਾਂ ਸੋਲਰ ਪੈਨਲ ਲੱਗੇ ਨੇ, ਕੋਈ ਕੰਮ ਨਹੀਂ ਹੋਇਆ, ਕੋਈ ਡਿਵੈਲਪਮੈਂਟ ਨਹੀਂ ਹੋਈ। ਈਵਨ ਕਿ ਇਹਨਾਂ ਨੇ ਆਪਣੀ ਜਿਹੜੀ ਮੈਚਿੰਗ ਗ੍ਰਾਂਟ ਆ ਉਹ ਵੀ ਨਹੀਂ ਦਿੱਤੀ। ਇਹਨਾਂ ਦਾ ਬਿਲਕੁਲ ਭਾਂਡਾ ਜਿਹੜਾ, ਦੇਖੋ ਅੱਗੇ ਤਾਂ ਚੰਨੀ ਨੇ ਵਿਧਾਨ ਸਭਾ 'ਚ ਬਿਆਨ ਦਿੱਤਾ ਸੀ ਅਸੀਂ ਪੈਚ ਵਰਕ ਲਵਾਏ ਲੁਧਿਆਣੇ ਸ਼ਹਿਰ 'ਚ, ਪੈਚ ਵਰਕ ਵੀ ਨਹੀਂ ਹੋਇਆ ਇਸ ਵਾਰ ਤਾਂ। ਸੋ ਇਹਨਾਂ ਕੋਲ ਕੋਈ ਪੈਸਾ ਨਹੀਂ ਹੈ। ਇਹ ਜਿਹੜੇ ਵੱਡੇ ਵੱਡੇ ਨੀਂਹ ਪੱਥਰ ਰੱਖੇ ਸੀ, ਵੱਡੇ ਵੱਡੇ ਇਹਨਾਂ ਨੇ ਜੋ ਇਹਨਾਂ ਨੇ ਦਾਅਵੇ ਕੀਤੇ ਜਗਰਾਉਂ ਪੁਲ ਦਾ ਕੰਮ ਹੈ ਉਹ ਬਿਲਕੁਲ ਬੰਦ ਪਿਆ। ਇਹਨਾਂ ਦਾ ਕੋਈ ਪ੍ਰੋਜੈਕਟ ਸਿਰੇ ਨਹੀਂ ਚੜਿਆ, ਕੋਈ ਹੌਸਪੀਟਲ ਵਾਲਾ ਕੰਮ ਨਹੀਂ ਇਹਨਾਂ ਦਾ ਸਿਰੇ ਚੜਿਆ, ਕਿਸੇ ਕਿਸਮ ਦਾ ਕੋਈ ਵੀ ਕੰਮ ਆ ਜਿਹੜਾ ਉਹ ਇਹਨਾਂ ਦਾ ਸਿਰੇ ਨਹੀਂ ਚੜਿਆ। ਅੱਜ ਅਸੀਂ ਇਹਨਾਂ ਦਾ ਇੱਥੇ ਮੁਜ਼ਾਹਰਾ ਕਰਨਾ ਤੇ ਲੋਕਾਂ ਨੂੰ ਦੱਸਣਾ ਕਿ ਝੂਠ ਬੋਲ ਕੇ ਰਾਜਨੀਤੀ ਕਰ ਰਹੇ ਆ। ਜਿਹੜਾ ਹੁਣ ਇਹਨਾਂ ਨੇ ਡਰਾਇੰਗ ਬਣਾਈ ਹੈ ਲੇਅਰ ਵੈਲੀ ਨੂੰ ਵੀ ਖਤਮ ਕਰਨਗੇ, ਉਹਦੇ ਵਿੱਚ ਦੀ ਜਾਣੀ ਹੈ ਇਹ ਜਿਹੜੀ ਡਰਾਇੰਗ ਜਾਣੀ ਹੈ। ਸੋ ਹਲੇ ਨਾ ਰੇਲਵੇ ਦੀਆਂ ਮਨਜ਼ੂਰੀਆਂ ਹੋਈਆਂ, ਨਾ ਟੈਂਡਰ ਲੱਗੇ ਆ, ਕੱਖ ਨਹੀਂ ਹੋਇਆ, ਇਹਨਾਂ ਕੋਲ ਕੋਈ ਪੈਸਾ ਨਹੀਂ ਹੈ। ਸੋ ਮੇਰੀ ਬੇਨਤੀ ਹੈ ਲੁਧਿਆਣੇ ਦੀ ਜਨਤਾ, ਅੱਜ ਅਸੀਂ ਥੋੜ੍ਹੀ ਗਿਣਤੀ 'ਚ ਆਏ ਸੀਗੇ ਮੇਨ ਮੇਨ ਬੰਦੇ, ਪਰ ਜਨਤਾ ਸਾਡੇ ਨਾਲ ਐਂ ਜੁੜਦੀ ਜਾ ਰਹੀ ਹੈ। ਸਾਰਾ ਇਕੱਠ ਜਿਹੜਾ ਸੰਗਤ ਦਾ ਹੋਇਆ, ਉਹਨਾਂ ਨੇ ਦੱਸਿਆ ਕਿ ਸਾਰੇ ਲੋਕ ਸ਼ਹਿਰ ਦੇ ਤਰਾ ਤਰਾ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ। ਲੁਧਿਆਣਾ ਤੋਂ ਗੁਰਮੀਤ ਨਿੱਜਰ ਦੀ ਰਿਪੋਰਟ, ਕੈਮਰਾਮੈਨ ਅਮਨਦੀਪ ਦੇ ਨਾਲ, ਫੋਕਸ .ਪੰਜਾਬੀ, ਯੂਅਰ ਸਿਟੀ ਯੂਅਰ ਨਿਊਜ਼।